ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦੇ ਦੁਆਰਾ ਅਸੀਂ ਰੂਬਰੂ ਹੋਏ ਹਾਂ ਜੀ। ਕਾਫੀ ਦਿਨਾਂ ਬਾਅਦ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਸੀ। ਇਹ ਬਾਬਾ ਜੀ ਗੁਰਦੇਵ ਸਿੰਘ ਜੀ ਹੈ ਜੀ, ਬਹਿਬਲ ਕਲਾਂ ਤੋਂ ਸਾਡੇ ਕੋਲ ਆਏ ਸੀਗੇ ਜੀ ਇਹ ਬਾਬਾ ਜੀ। ਅਤੇ ਇਹਨਾਂ ਦੀ ਲੱਤ ਦੇ ਉੱਤੇ ਸੱਟ ਲੱਗੀ ਹੋਈ ਸੀ ਬਹੁਤ ਜ਼ਿਆਦਾ ਜੀ। ਅਤੇ ਜਦੋਂ ਆਏ ਇੱਕ ਲੱਤ ਇਹਨਾਂ ਦੀ ਹੈ ਨਹੀਂ ਗੀ, ਅਤੇ ਸੱਚੇ ਪਾਤਸ਼ਾਹ ਨੇ ਮਿਹਰ ਕਰੀ ਹੈ। ਬਾਬਾ ਜੀ ਦੋ ਕੁ ਮਹੀਨਿਆਂ ਤੋਂ ਸਾਡੇ ਕੋਲ ਰਹਿ ਰਹੇ ਸੀਗੇ, ਅਤੇ ਇਹ ਵੀਰ ਛੱਡ ਕੇ ਗਏ ਸੀ ਇਹਨਾਂ ਨੂੰ। ਇਹ ਵੀਰ ਉੱਥੋਂ ਹੀ ਆ, ਸਿਵੀਆਂ ਪਿੰਡ ਇਹਨਾਂ ਦਾ ਬਹਿਬਲ ਕਲਾਂ ਦੇ ਨਾਲ ਹੀ। ਅਤੇ ਉੱਥੋਂ ਬਾਬਾ ਜੀ ਨੇ ਜੋ ਨੂੰ ਇਹਨਾਂ ਨੇ ਦੇਖਿਆ ਸੀ ਟਰਾਈਸਾਈਕਲ 'ਤੇ ਜਾਂਦਿਆਂ ਨੂੰ, ਲੱਤ 'ਤੇ ਜ਼ਖਮ ਸੀ ਕਾਫੀ ਵੱਡਾ ਡਿਸਪੈਂਸਰੀ ਦੇ ਬਾਹਰ, ਤਾਂ ਬਾਬਾ ਜੀ ਨੇ ਆਪਦਾ ਦੱਸਿਆ ਵੀ ਮੈਨੂੰ ਕੋਈ ਸੰਭਾਲਣ ਵਾਲਾ ਹੈ ਨਹੀਂ, ਪਰਿਵਾਰ ਦੇ ਵਿੱਚ ਬਾਬਾ ਜੀ ਦੇ ਕੋਈ ਨਹੀਂ ਹੈਗਾ, ਬਾਬਾ ਜੀ ਦੇ ਭੈਣ ਭਰਾ ਹੈਗੇ ਆ ਪਰ ਕੋਈ ਸੰਭਾਲਦਾ ਨਹੀਂ ਸੀਗਾ ਬਾਬਾ ਜੀ ਨੂੰ। ਅਤੇ ਬਾਬਾ ਜੀ ਪਿੰਡ ਦੀ ਧਰਮਸ਼ਾਲਾ 'ਚ ਹੀ ਰਹਿੰਦੇ ਸੀਗੇ। ਅਤੇ ਵੀਰ ਛੱਡ ਕੇ ਗਏ ਸੀਗੇ। ਵੀਰ ਕੀ ਨਾਂ ਤੁਹਾਡਾ? ਜਸਵੰਤ ਸਿੰਘ। ਜਸਵੰਤ ਸਿੰਘ ਜੀ, ਰੱਖਾ ਸਿੰਘ ਜੀ, ਰੱਖਾ ਸਿੰਘ ਜੀ, ਇਹ ਵੀਰ ਦੋਨੋਂ ਆਏ ਸੀ ਉਦੋਂ ਛੱਡ ਕੇ ਗਏ ਸੀ ਦੋ ਕੁ ਮਹੀਨੇ ਪਹਿਲਾਂ, ਪਰ ਹੁਣ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬਾਬਾ ਜੀ ਦੀ ਲੱਤ ਠੀਕ ਹੋ ਗਈ ਹੈ ਜੀ, ਜ਼ਖਮ ਵੀ ਠੀਕ ਹੋ ਗਿਆ ਬਿਲਕੁਲ, ਅਤੇ ਬਾਬਾ ਜੀ ਦੀ ਅੱਗੇ ਨਾਲ ਸਿਹਤ ਵੀ ਠੀਕ ਆ, ਕੁਛ ਫੋਟੀਆਂ, ਅਤੇ ਬਾਬਾ ਜੀ ਨੇ ਹੁਣ ਚੱਲ ਵੀ ਪਾਉਂਦੇ ਆ, ਤੁਰ ਪੈਂਦੇ ਆਪਦਾ। ਅਤੇ ਟਰਾਈਸਾਈਕਲ ਬਾਬਾ ਜੀ ਨੇ ਉੱਥੇ ਸੀਗਾ ਜਿਹੜਾ ਖਰਾਬ ਹੋਇਆ, ਟੁੱਟਿਆ ਹੋਇਆ ਸੀਗਾ ਜੀ ਉਹ, ਅਤੇ ਉਹ ਅੱਜ ਸਾਡੀ ਸੰਸਥਾ ਵੱਲੋਂ ਅਸੀਂ ਆ ਵੀਰਾਂ ਨੂੰ ਪੈਸੇ ਦੇ ਰਹੇ ਹਾਂ ਜੀ। 4,000 ਰੁਪਇਆ ਅਸੀਂ ਟਰਾਈਸਾਈਕਲ ਵਾਸਤੇ ਵੀਰਾਂ ਨੂੰ ਦੇ ਰਹੇ ਹਾਂ, ਅਤੇ 3,500 ਰੁਪਏ ਵੀਰਾਂ ਦਾ ਕਿਰਾਇਆ ਵਾ ਜੀ ਗੱਡੀ ਦਾ, ਇਹ ਕਰਕੇ ਉੱਥੋਂ ਲੈ ਕੇ ਆਏ। ਵੀਰ ਬੜੀ ਮਦਦ ਕਰਦੇ ਕਿਉਂਕਿ ਇਹ ਵੀਰ ਹਜੇ ਬੇਰੁਜ਼ਗਾਰ ਹੀ ਆ ਜੀ, ਪਰ ਗੁਰੂ ਮਹਾਰਾਜ ਨੇ ਸੇਵਾ ਲਾਈ ਆ, ਸੇਵਾ ਕਰ ਰਹੇ ਆ, ਅਤੇ ਇਹਨਾਂ ਨੇ ਆਪਦੇ ਕੋਲੋਂ ਵਿਚਾਰਿਆਂ ਦਾ ਜਿੰਨਾ ਚੁੱਕੇ ਸੀਗੇ ਹੈਲਪ ਕਰਨ ਜੋਗੇ, ਪਹਿਲਾਂ ਛੱਡ ਕੇ ਵੀ ਗਏ ਉਦੋਂ ਕੀਤੀ ਹੈ ਹੈਲਪ। ਅਤੇ ਅੱਜ ਫਿਰ ਵੀਰਾਂ ਨਾਲ ਮੇਰੀ ਗੱਲ ਹੋਈ ਸੀਗੀ, ਆਉਣ ਬਾਰੇ ਕਈ ਦਿਨਾਂ ਤੋਂ ਸਾਡੀ ਚੱਲਦੀ, ਕਿਉਂਕਿ ਬਾਬਾ ਜੀ ਦਾ ਮਨ ਨਹੀਂ ਇੱਥੇ ਲੱਗਦਾ ਜੀ ਸਾਡੇ ਕੋਲ ਹੁਣ, ਕਿਉਂਕਿ ਪਿੰਡ ਬਾਬਾ ਜੀ ਦਾ ਆਪਣਾ ਆਪਦਾ ਹੈਗਾ, ਉੱਥੇ ਸਾਰੀ ਜ਼ਿੰਦਗੀ ਬਾਬਾ ਜੀ ਨੇ ਕੱਢੀ ਹੈ ਪਿੰਡ ਦੇ ਵਿੱਚ, ਤਾਂ ਇਹ ਕਹਿੰਦੇ ਮੈਂ ਉੱਥੇ ਹੀ ਜਾਣਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਅਤੇ ਕਈ ਦਿਨਾਂ ਤੋਂ ਅਸੀਂ, ਮੈਂ ਇਹਨਾਂ ਨੂੰ ਜਸਵੰਤ ਉਹਨਾਂ ਨੂੰ ਅਤੇ ਰਾਕੇ ਵੀਰ ਨਾਲ ਇਹਨਾਂ ਨਾਲ ਗੱਲ ਵੀ ਹੋਈ ਸੀ ਫੋਨ 'ਤੇ 2-3 ਵਾਰ, ਅਤੇ ਕੁਛ ਇਹਨਾਂ ਦਾ ਟਾਈਮ ਨਹੀਂ ਲੱਗਿਆ, ਅਤੇ ਹੁਣ ਇਹਨਾਂ ਦਾ ਟਾਈਮ ਲੱਗਿਆ ਸੀ, ਵੀਰ ਗੱਡੀ ਕਰਾ ਕੇ ਕਿਰਾਏ 'ਤੇ ਉੱਥੋਂ ਲੈ ਕੇ ਆਏ ਆ, ਅਤੇ ਅੱਜ ਬਾਬਾ ਜੀ ਨੂੰ ਲੈ ਕੇ ਚੱਲਿਆ। ਬਾਬਾ ਜੀ ਪੂਰੇ ਹੋਏ। ਬਾਬਾ ਜੀ ਤੁਸੀਂ ਜਾਣਾ ਚਾਹੁੰਦੇ ਹੋ ਪਿੰਡ? ਹਾਂਜੀ। ਪਿੰਡ ਠੀਕ ਆ ਤੁਹਾਡਾ ਸਿਸਟਮ, ਰਹਿਣ ਨੂੰ ਹੋ ਜੂ ਠੀਕ, ਵਧੀਆ, ਕੋਈ ਪ੍ਰੋਬਲਮ ਤਾਂ ਨਹੀਂ? ਨਹੀਂ ਜੀ। ਬਾਕੀ ਅਸੀਂ ਬਾਬਾ ਜੀ ਨੂੰ ਵੀ ਬੇਨਤੀ ਵੀ ਕੀਤੀ ਹੈ ਵੀ ਜੇ ਕਿਤੇ ਗਾਂਹ ਪ੍ਰੋਬਲਮ ਵੀ ਆਵੇ, ਬਾਬਾ ਜੀ ਨੂੰ ਜ਼ਿੰਦਗੀ 'ਚ ਅਸੀਂ ਕਾਰਡ ਦਿੱਤਾ, ਨੰਬਰ ਵੀ ਦਿੱਤਾ ਆਪਣਾ, ਵੀਰਾਂ ਕੋਲ ਤਾਂ ਹੈਗਾ ਹੀ ਇਹਨਾਂ ਕੋਲ, ਨਾਲ ਦੇ ਪਿੰਡ ਦੇ ਹੀ ਆ, ਵੀਰ ਗੁਆਂਢੀ ਪਿੰਡ ਦੇ ਹੀ ਆ, ਅਤੇ ਸਾਡੇ ਕੋਲ ਜਦੋਂ ਮਰਜ਼ੀ ਐਨੀ ਟਾਈਮ ਤੁਸੀਂ ਫੋਨ ਕਰ ਸਕਦੇ ਹੋ, ਆ ਸਕਦੇ ਹੋ ਜੀ, ਅਸੀਂ ਪੂਰੀ ਤੁਹਾਡੀ ਦੇਖਭਾਲ ਕਰਾਂਗੇ ਜਿਵੇਂ ਪਹਿਲਾਂ ਕੀਤੀ ਹੈ। ਠੀਕ ਹੈ। ਅਤੇ ਕੋਈ ਇੱਥੇ ਕੋਈ ਦੁੱਖ ਤਕਲੀਫ ਕੋਈ ਸਾਡੇ ਵੱਲੋਂ ਕੋਈ ਗਲਤੀ ਹੋਈ ਹੋਵੇ? ਦੁੱਖ ਤਕਲੀਫ ਇੰਨੀ ਸੇਵਾ ਤਾਂ ਸਾਰੀ ਉਮਰ 'ਚ ਹੋ ਨਹੀਂ ਸਕਦੀ ਜੀ ਜਿੰਨੀ। ਬਸ ਅਸੀਂ ਤਾਂ ਕਾਹਲੀ ਸੱਚੇ ਪਾਤਸ਼ਾਹ ਕਰਵਾਉਂਦੇ ਹਾਂ ਜੀ, ਸਾਨੂੰ ਡਿਊਟੀ ਲਾਈ ਹੈ ਸਾਡੇ ਵਰਗੇ ਨਿਮਾਣੇ ਬੰਦਿਆਂ ਦੀ ਸੇਵਾ ਕਰਨ 'ਚ, ਅਸੀਂ ਸੇਵਾ 'ਤੇ ਲੱਗੇ ਹੋਏ ਹਾਂ ਜੀ, ਅਤੇ ਬਸ ਇੱਦਾਂ ਹੀ ਸੱਚੇ ਪਾਤਸ਼ਾਹ ਸੇਵਾ ਕਰਵਾਉਂਦੇ ਰਹਿਣ। ਅਤੇ ਅਸੀਂ ਸੰਗਤਾਂ ਨੂੰ ਅੱਜ ਦੱਸਣਾ ਚਾਹੁੰਦੇ ਸੀਗੇ ਵੀ ਇਹ ਬਾਬਾ ਜੀ ਸਾਡੇ ਕੋਲੋਂ ਪਹਿਲੇ ਬੰਦੇ ਆ ਜਿਹੜੇ ਬਾਬਾ ਜੀ ਠੀਕ ਹੋ ਕੇ ਚੱਲੇ, ਜਾਣੀ ਕਿ ਅਤੇ ਆਪਦੀ ਮਰਜ਼ੀ ਨਾਲ ਖੁਸ਼ ਹੋ ਕੇ ਆਪਣੇ ਪਿੰਡ ਜਾ ਰਹੇ ਆ ਵੀਰ ਲੈਣ ਆਏ ਆ ਜਿਹਨਾਂ ਨੂੰ, ਇਹਦੇ ਬਾਰੇ 'ਚ ਅਸੀਂ ਤੁਹਾਨੂੰ ਜਾਣਕਾਰੀ ਦੇਣੀ ਸੀ। ਬਾਬਾ ਜੀ ਨੂੰ ਪੈਰਾਂ ਸਿਰ ਹੋਣ ਦੇ ਖਾਤਰ ਵਿਸਾਖੀਆਂ 'ਤੇ ਤੁਰਨ ਲੱਗ ਗਿਆ ਬਾਬਾ ਜੀ, ਅਤੇ ਟਰਾਈਸਾਈਕਲ ਵੀ ਅਸੀਂ ਸਾਡੀ ਸੰਸਥਾ ਵੱਲੋਂ ਲੈ ਕੇ ਦਿੱਤਾ ਜਾ ਰਿਹਾ ਇਹਨਾਂ ਨੂੰ, ਅਤੇ ਇੱਦਾਂ ਹੀ ਸੱਚੇ ਪਾਤਸ਼ਾਹ ਸਾਡੇ ਤੋਂ ਸੇਵਾ ਲੈਂਦੇ ਰਹਿਣ ਜੀ। ਸਾਡਾ ਨੰਬਰ ਜਿਵੇਂ ਤੁਸੀਂ ਸਾਰੇ ਜਾਣਦੇ ਹੋ 97803000 ਨੰਬਰ ਆ ਜੀ, ਲੁਧਿਆਣੇ ਸ਼ਹਿਰ ਦੇ ਵਿੱਚ ਬਾਰਨਹਾੜਾ ਪਿੰਡ ਆ ਜੀ, ਉੱਥੇ ਸਾਡੀ ਸੰਸਥਾ ਬਣਾਈ ਹੋਈ ਹੈ ਜੀ, ਕੋਈ ਵੀਰ ਆ ਕੇ ਵਿਜ਼ਿਟ ਕਰਨਾ ਚਾਹੁੰਦਾ ਹੋਵੇ ਜਾਂ ਸਾਨੂੰ ਮਿਲਣਾ ਚਾਹੁੰਦਾ ਹੋਵੇ ਫੋਨ ਕਰਕੇ ਸਾਡੇ ਤੋਂ ਜਾਣਕਾਰੀ ਲੈ ਸਕਦਾ ਜੀ। ਅਤੇ ਬਸ ਇੰਨੀਆਂ ਜਾਣਕਾਰੀਆਂ ਦੇਣੀਆਂ ਸੀਗੀਆਂ, ਬਾਕੀ ਵਾਹਿਗੁਰੂ ਕਿਰਪਾ ਕਰੇ ਸਾਰੇ ਵੀਰ ਭੈਣਾਂ ਨੂੰ ਵੀ, ਅੱਗੇ ਅਸੀਂ ਬੇਨਤੀ ਕਰਦੇ ਰਹਿੰਦੇ ਵੀ ਤੁਹਾਨੂੰ ਵੀ ਕੋਈ ਇੱਦਾਂ ਦਾ ਵੀਰ ਲਾਚਾਰ ਹਾਲਤ ਦੇ ਵਿੱਚ ਬੇਸਹਾਰਾ ਮਿਲਦਾ ਕਿਤੇ ਲਵਾਰਸ, ਤਾਂ ਉਹਦੀ ਮਦਦ ਜ਼ਰੂਰ ਕਰਿਆ ਕਰੋ ਜੀ, ਇੰਨੀ ਬੇਨਤੀ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਹੋਰ ਦੇ